ਸਾਡੇ ਵੱਲੋਂ ਪ੍ਰੈਸ ਮੀਟਿੰਗ ਕੀਤੀ ਗਈ ਹੈ, ਕੀ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਦੀ ਪ੍ਰੈਸ ਮੀਟਿੰਗ ਕੀਤੀ ਗਈ ਹੈ? ਇਹ ਬੇਨਤੀ ਹੈ ਜੀ ਵੀ ਜਲੰਧਰ ਰੋਡ ਮਹਾਰਾਜਾ ਪੈਲਸ ਦੇ ਨਾਲ ਇੱਕ 365 ਮਹੱਲੇ ਦਾ ਰਕਬਾ ਉੱਥੇ ਪਿਆ ਵਾ, ਔਰ 2014 ਦੇ ਵਿੱਚ ਲਗਭਗ ਪਰਮਜੀਤ ਸਿੰਘ ਨੇ ਖਰੀਦਿਆ ਪਿਆ ਵਾ, ਔਰ ਸ਼ਾਮ ਕੁਮਾਰੀ ਵੱਲੋਂ ਐਗਰੀਮੈਂਟ ਹੋਇਆ, ਔਰ ਉਹਦੇ ਬੇਟੇ ਸਚਿਨ ਦੇ ਉਹਦੇ ਉੱਪਰ ਮੈਂ ਸਮਝਦਾ ਗਵਾਹੀ ਹੈਗੀ ਆ, ਔਰ ਕੋਰਟ ਵੱਲੋਂ ਮੈਂ ਸਮਝਦਾ ਇਹਨਾਂ ਨੇ ਆਪਣਾ ਕੇਸ ਵੀ ਜਿੱਤ ਲਿਆ ਵਾ, ਔਰ ਕੇਸ ਜਿੱਤਣ ਤੋਂ ਬਾਅਦ ਇਹਨਾਂ ਨੇ ਦੁਬਾਰਾ ਜਦੋਂ ਪਠਾਣੇ ਵਿੱਚ ਸਾਡੀ ਬੈਠਕ ਹੋਈ ਹੈ ਉੱਥੇ ਗਲਾਨੀ ਚਰਨਜੀਤ ਸਿੰਘ ਝੋਨਾ ਜਿਹਦੀ ਸ਼ਹਿਰ ਸਾਰਾ ਕੰਮ ਹੋ ਰਿਹਾ ਇਹ ਵੀ ਉੱਥੇ ਆਇਆ। ਜਦੋਂ ਮੈਂ ਗਲਾਨੀ ਨਾਲ ਗੱਲ ਕੀਤੀ ਉਹ ਪਹਿਲਾਂ ਸਮਝਦੇ ਸ਼ਾਇਦ ਵੀ ਰਕਬਾ ਹੀ ਸਾਡਾ ਵਾ, ਉਹਨਾਂ ਮੇਰਾ ਨਹੀਂ ਪਤਾ ਕਿ ਉਹਨਾਂ ਨੇ ਮਗਰ ਆਉਣਾ। ਜਦੋਂ ਮੈਂ ਕਿਹਾ ਗਲਾਨੀ ਸਾਹਿਬ 1,00,000 ਰੁਪਈਆ ਦੇ ਕੇ ਤੁਸੀਂ ਲਿਖਾਈ ਜ਼ਮੀਨ, ਮੰਨ ਗਿਆ ਉੱਥੇ ਐਸ ਓ ਸਾਹਮਣੇ ਮੰਨ ਗਿਆ ਕਿ ਮੈਂ 1,00,000 ਰੁਪਇਆ ਦਿੱਤਾ ਪਿਆ ਵਾ। ਮੈਂ ਕਿਹਾ ਤੁਸੀਂ ਫੁੱਲ ਪੇਮੈਂਟ ਦਾ ਕੋਈ ਐਗਰੀਮੈਂਟ ਕਰਾਇਆ? ਜਦੋਂ ਸਾਰੀਆਂ ਮੇਰੀਆਂ ਗੱਲਾਂ ਹੋਈਆਂ DSP ਗੁਰਮੀਤ ਸਿੰਘ ਜਿਹੜੇ ਹੁਣ ਵੀ CA ਸਟਾਫ ਹੈਗੇ ਆ ਉਹਨਾਂ ਦੀ ਅਗਵਾਈ 'ਚ ਮੈਂ ਸਮਝਦਾ ਦਫ਼ਤਰ 'ਚ ਸਾਰੀ ਗੱਲ ਹੋਈ। ਇਹ 'ਚ 3-4 ਪਾਰਟੀਆਂ ਹੋਰ ਵੀ ਹੈਗੀਆਂ, ਉਹ ਜਦੋਂ ਸਾਰੀਆਂ ਪਾਰਟੀਆਂ ਇਕੱਠੀਆਂ ਹੋਈਆਂ ਉਦੋਂ ਗੱਲਬਾਤ ਹੋਈ ਅਤੇ ਉਸ ਤੋਂ ਬਾਅਦ ਤੁਰੰਤ ਹੀ ਮੈਂ ਸਮਝਦਾ CT2 ਦੇ ਵਿੱਚ ਬੈਠਕਾਂ ਹੋਈਆਂ ਸਾਰਿਆਂ ਨਾਲ ਹੋਈਆਂ। ਉਸ ਤੋਂ DSP ਅਤੇ SHO ਨੇ ਇਹਨਾਂ ਨੇ ਮੌਕੇ ਦੇ ਅਫਸਰਾਂ ਨੇ ਕਿਹਾ ਕਿ ਜ਼ਮੀਨ 'ਤੇ 45 ਲਾ ਦਿਓ। ਵੀ ਮੈਂ ਸਮਝਦਾ ਬੜੀ ਸ਼ਰਮ ਵਾਲੀ ਗੱਲ ਹੈ ਵੀ ਜਿਹੜੇ ਏਡੇ ਏਡੇ ਵੱਡੇ ਅਫਸਰ ਹੋ ਕੇ ਵੀ ਇੱਦਾਂ ਦੇ ਕੰਮ ਕਰਦੇ ਆ। ਔਰ ਜਦੋਂ ਮੈਂ ਕਾਫੀ ਮੇਰੇ ਸਾਥੀ ਜਾਂਦੇ ਰਹੇ ਪਤਾ ਕਰਦੇ ਰਹੇ ਆ ਵੀ ਮੈਂ ਇਹਨਾਂ ਨੂੰ ਕਿਹਾ ਵੀ ਸੀਗਾ ਕਿ ਮੈਂ ਕਿਹਾ 45 ਹਜੇ ਲੱਗੀ ਨਹੀਂ, ਪਰ ਜਦੋਂ ਪਤਾ ਕਰਾਇਆ 45 ਨਹੀਂ ਸੀ ਲੱਗੀ। ਪਰ ਉਹ ਤੋਂ ਬਾਅਦ ਦੇਖੋ ਕੱਲ੍ਹ ਵੀ ਚਰਨਜੀਤ ਸਿੰਘ ਝੋਨਾ ਉਹਨੂੰ ਦੱਸੋ ਇੰਨੀ ਸ਼ਰਮ ਨਹੀਂ ਗਈ ਕਿ ਭਗਵਾਨ ਵਾਲਮੀਕ ਮਹਾਰਾਜ ਦੀ ਮੂਰਤੀ ਜਦੋਂ ਲਜਾਈਦੀ ਹੈ ਉਹ ਬੜੇ ਮੈਂ ਸਮਝਦਾ ਮਾਨ ਸਨਮਾਨ ਲੋਕਾਂ ਨਾਲ ਸੂਝਵਾਨ ਲੋਕਾਂ ਦੇ ਨਾਲ ਵੀ ਪਹਿਲਾਂ ਉਹਦੀ ਇੱਕ ਕਮੇਟੀ ਬਣਾਈ ਜਾਂਦੀ ਹੈ, 11 ਮੈਂਬਰੀ ਕਮੇਟੀ ਬਣਦੀ ਹੈ, ਔਰ 11 ਮੈਂਬਰੀ ਦਾ ਭਗਵਾਨ ਵਾਲਮੀਕ ਮਹਾਰਾਜ ਦਾ ਇੱਕ ਲੈਟਰ ਬਣਦਾ, ਉਹ ਲੈਟਰ ਦੇ ਵਿੱਚ ਜਿਹੜਾ ਵੇਚਣ ਵਾਲਾ ਅਤੇ ਜਾਂ ਖਰੀਦਣ ਵਾਲਾ ਉਹ 11 ਬੰਦਿਆਂ ਦੇ ਨਾਂ 'ਤੇ ਉਹ ਪ੍ਰੋਪਰਟੀ ਹੁੰਦੀ ਹੈ, ਉਹ 'ਚ ਵਗੈਰਾ ਇੱਕ ਲਾਈਨ ਲਿਖੀ ਜਾਂਦੀ ਹੈ ਵੀ ਇਹ ਜਗ੍ਹਾ ਮੰਦਰ ਵਾਸਤੇ ਲੈਣੀ ਹੈ, ਇਹ 'ਚ ਕੋਈ ਝਗੜਾ ਨਾ ਕੋਈ ਹੋਵੇ। ਨਾ ਤਾਂ ਇਹਨਾਂ ਨੇ ਕਮੇਟੀ ਬਣਾਈ ਕੋਈ, ਨਾ ਇਹਨਾਂ ਨੇ ਜਦੋਂ ਕੱਲ੍ਹ ਇਹਨਾਂ ਮੂਰਤੀ ਰੱਖੀ ਹੈ, ਜਦੋਂ ਮੂਰਤੀ ਰੱਖੀ ਹੈ ਆਲਾ ਦੁਆਲਾ ਸਾਰਾ ਗੰਦਾ, ਸਾਰੇ ਸ਼ਹਿਰ ਨੇ ਦੇਖਿਆ ਵੋ ਵੀ ਦੇਖੋ ਜਿਹੜਾ ਬੰਦਾ ਸ਼ਹਿਰ ਦੇ ਤਨਾਰ ਜਿਹੜੇ ਨੌਜਵਾਨ ਲੈ ਕੇ ਜਿੰਨਾ ਕਿਸੇ ਦਾ 307 ਦਾ ਪਰਚਾ ਹੋਇਆ ਪਿਆ ਵਾ, ਕੋਈ ਸ਼ਰਾਬ ਵਾਲਾ ਕੇਸ ਵਾਲਾ ਹੈਗਾ ਵਾ, ਉਹ ਸਾਰੇ ਉਹਨਾਂ ਨਾਲ ਹੈਗੇ ਸੀਗੇ। ਤੁਸੀਂ ਕੱਲ੍ਹ ਦੀ ਵੀਡੀਓ ਦੇਖ ਲਓ, ਉਹਦੇ ਵਿੱਚ ਸ਼ਹਿਰ ਦਾ ਕੋਈ ਸਿਆਣਾ ਬੰਦਾ ਨਹੀਂ ਸੀਗਾ ਇਹ ਚਰਨਜੀਤ ਸਿੰਘ ਦੱਸੇ ਵੀ ਕਦਾ ਕੋਈ ਆਸ਼ਰਮ 'ਚ ਉੱਥੇ ਕੋਈ ਮੰਨਤਾ ਆ ਜਾਂ ਕੜੀ ਉੱਥੇ ਪੂਜਾ ਕੀਤੀ ਗਈ ਹੈ। ਇਹ ਸਾਰੀ ਬੇਅਦਬੀ ਮੈਂ ਸਮਝਦਾ ਚਰਨਜੀਤ ਸਿੰਘ ਝੋਨੇ ਦੇ ਉੱਪਰ ਪਰਚਾ ਹੋਣਾ ਚਾਹੀਦਾ। ਉਹ ਦੂਜੀ ਦੇਖੋ, ਆਹ ਦੇਖੋ 45 ਲੱਗੀ ਪਈ, 45 ਲੱਗਣ ਦੀ ਹੈ ਕੱਲ 10 ਤਰੀਕ ਨੂੰ 45 ਲੱਗੀ ਪਈ ਹੈ। ਇੱਕ ਆਹ ਸਾਡੇ ਕੋਲ ਕੋਰਟ ਦੇ ਆਰਡਰ ਹੈ, ਇਹਦੇ ਵਿੱਚ ਹਾਈ ਕੋਰਟ 'ਚ IO ਕਹਿਣ ਦਿਆ ਵੀ ਉੱਥੇ 45 ਲੱਗ ਗਈ ਹੈ, ਪੁਲਿਸ ਕਹਿਣ ਦੀ 45 ਲੱਗ ਗਈ ਹੈ, ਚਲੋ 45 ਕੱਲ੍ਹ ਲੱਗੀ ਜਾਂ ਪਿੱਛੇ ਲੱਗੀ ਹੈ, ਇਹ SSP ਸਾਹਿਬ ਸਾਨੂੰ ਜਵਾਬ ਦੇਣ ਵੀ 45 ਦੇ ਵਿੱਚ ਕਦੀ ਕਿਸੇ ਦਾ ਕਬਜ਼ਾ ਕਦੀ ਅੱਜ ਤੱਕ ਹੋਇਆ, ਚਾਹੇ ਉਹ ਮੰਦਰ ਗੁਰਦੁਆਰਾ ਇੱਥੇ ਸਾਡੇ ਬਾਬਿਆਂ ਦਾ ਗੁਰਦੁਆਰਾ ਹੈਗਾ ਉੱਥੇ 45 ਲੱਗੀ ਹੈ। ਦੂਜੀ ਜਦੋਂ 45 ਲੱਗਦੀ ਹੈ ਸਪੈਸ਼ਲ ਮੈਂ ਸਮਝਦਾ ਇੱਕ ਪੁਲਿਸ ਦੀ ਟੀਮ ਉੱਥੇ ਬਿਠਾਈ ਜਾਂਦੀ ਹੈ ਜਿਹੜੀ ਨਿਗਰਾਨੀ ਰੱਖਦੀ ਹੈ ਵੀ ਇੱਥੇ ਕੋਈ ਝੜਪ ਨਾ ਹੋਵੇ। ਪਰ ਇਹ ਪੁਲਿਸ ਦੀ ਮਿਲੀ ਭੁਗਤ ਦੇ ਨਾਲ
ਐਸਐਸਪੀ ਨੂੰ ਮੈਂ ਬੇਨਤੀ ਕਰਦਾ ਵੀ ਕੱਲ ਵੀ ਜਿਹੜਾ ਉੱਥੇ ਕਬਜ਼ਾ ਕਰਾਇਆ ਗਿਆ, ਇੱਕ ਚੰਗੇ ਅਫਸਰ ਪੁਲਿਸ ਅਫਸਰ ਨੇ ਕਬਜ਼ਾ ਕਰਾਇਆ ਵੀ ਸਾਡੇ ਕੋਲ ਪ੍ਰੋਪਰ ਰਿਕਾਰਡ ਹੈਗਾ ਜ਼ਮੀਨ ਖਰੀਦਣ ਦਾ ਵੀ, ਕੋਰਟ ਦੇ ਆਰਡਰ ਵੀ ਸਾਡੇ ਕੋਲ ਹੈ। ਜੇ ਮੰਨ ਲਓ ਤੁਰੰਤ ਇਹਨਾਂ ਜਿਹੜੇ ਕੱਲ ਉੱਥੇ ਤੁਰੇ ਫਿਰਦੇ ਸੀਗੇ, ਜਿਹੜੇ ਬਿਆਨਬਾਜ਼ੀ ਗਲਤ ਕਰਦੇ ਪਏ ਸੀਗੇ, ਇਹਨਾਂ ਦਾ ਅਸੀਂ ਸਾਰਿਆਂ ਦੀ ਵੀਡੀਓ ਬਣਾ ਕੇ ਇੱਕ ਹਾਈ ਕੋਰਟ ਵਕੀਲ ਸਾਹਿਬ ਨੂੰ ਭੇਜਤੀ ਹੈ ਵੀ ਜਿਹੜੇ ਬੰਦੇ ਇਹਦੇ ਵਿੱਚ ਆਈਓ ਸੀਗਾ ਜਾਂ ਜਿਹੜਾ ਮੁੱਖ ਅਫਸਰ ਹੈਗਾ ਸੀਗਾ, ਜਿਹੜੀ 145-12 ਦੇ ਵਿੱਚ ਲੱਗਣੀ ਚਾਹੀਦੀ ਸੀਗੀ, ਉਹ ਅੱਜ ਦੇਖੋ 10ਵੇਂ ਮਹੀਨੇ ਆਣ ਕੇ 45 ਲੱਗਣ ਦੇਈ ਹੈ। ਇਹ ਵੀ ਕਿਹਦਾ ਕਸੂਰ ਹੋਇਆ? ਇਹ ਐਸਡੀਐਮ ਸਾਹਿਬ ਦਾ ਕਸੂਰ ਹੋਇਆ, ਇਹ ਡੀਐਸਪੀ ਦਾ ਕਸੂਰ ਹੋਇਆ, ਉਹ ਜਿਹੜੇ ਆਈਓ ਸੀਗੇ ਉਹਨਾਂ ਦਾ ਕਸੂਰ ਹੋਇਆ। ਅਸੀਂ ਇਹਨਾਂ ਸਾਰਿਆਂ ਦਾ ਨਾਂ ਲਿਖੇ, ਚਾਹੇ ਉਹ ਕਿਸੇ ਵੀ ਕੁਰਸੀ ਤੇ ਬੈਠਾ, ਅਸੀਂ ਜਿਹੜਾ ਕੱਲ ਨੂੰ ਚੰਡੀਗੜ੍ਹ ਹਾਈ ਕੋਰਟ ਜਾ ਕੇ ਇੱਕ ਤੇ ਉਹ ਵੀਡੀਓ ਦੇਵਾਂਗੇ, ਇੱਕ ਜਿਹੜੇ ਸ਼ਹਿਰ ਦੇ ਮੋਹਦਵਾ ਜਿਹੜੇ ਉੱਥੇ ਖੜੇ ਸੀਗੇ ਜਿਨ੍ਹਾਂ ਨੇ ਕਬਜ਼ਾ ਕਰਾਇਆ ਉਹਨਾਂ ਦੇ ਨਾਂ ਅਸੀਂ ਲਿਖ ਕੇ ਦੇਵਾਂਗੇ। ਦੇਖੋ ਸਾਰੀ ਗੁੰਡਾਗਰਦੀ ਕਰਨ ਦੇ ਨਾਲ ਇਹਨਾਂ ਨੂੰ ਇੰਨਾ ਨਹੀਂ ਆਇਆ ਕਿ ਅਸੀਂ ਵਾਲਮੀਕ ਮਹਾਰਾਜ ਨੂੰ ਲੈ ਕੇ ਜਾਣਾ ਵੀ ਕਿੱਦਾਂ ਜਾਣਾ। ਇਹ ਭਜਿੰਦਰ ਧਨੀਆ ਜਿਹੜਾ ਸੀਗਾ ਵੀ ਜਿਹੜਾ ਮੈਂ ਸਮਝਦਾ 307 ਦਾ ਉੱਥੇ ਪਰਚਾ ਹੋਇਆ, ਉਹਦੀ ਗੱਡੀ ਦੀ ਵੀ ਸਾਡੇ ਕੋਲ ਮੈਂ ਸਮਝਦਾ ਵੀਡੀਓ ਹੈਗੀ ਹੈ, ਕਿਉਂਕਿ ਮੇਰੇ ਬੰਦੇ ਕੱਲ ਪ੍ਰੋਪਰ ਉੱਥੇ ਖੜੇ ਸੀਗੇ ਜਿਹੜੇ ਸਮੇਂ ਸਮੇਂ ਤੇ ਵੀਡੀਓ ਬਣਾ ਕੇ ਸਾਨੂੰ ਦਿੰਦੇ ਸੀਗੇ ਵੀ ਦੇਖੋ ਇੰਨੀ ਗੁੰਡਾਗਰਦੀ, ਨਾ ਪੁਲਿਸ ਕੋਈ ਕਾਰੋਬਾਰ ਕਰਦੀ ਹੈ, ਨਾ ਪੁਲਿਸ ਕੰਮ ਕਰਦੀ ਹੈ, ਨਸ਼ਾ ਇਹਨਾਂ ਕੋਲ ਛੜਾ ਫੜੇ ਜਾਂਦੇ ਬੰਦੇ, ਸ਼ਰੇਆਮ ਸਭ ਕੁਝ ਕਪੂਰਥਲੇ ਹੁੰਦੇ ਆ। ਪੁਲਿਸ ਵਾਲਿਆਂ ਦੀਆਂ ਅੱਖਾਂ ਬੰਦ ਹੋਈਆਂ ਪਈਆਂ। ਇੱਕ ਮੈਂ ਖੁਦ ਜਿਹੜਾ ਮੈਂ ਆਪਣਾ 6 ਲੱਖ ਦਾ ਘਫਲਾ ਜਿਹੜਾ ਆਪਣੇ ਦਾਰੇ ਨੇ, ਆਪਣਾ ਹਿੰਮਤ ਸਿੰਘ ਹੋ ਗਿਆ ਤੇ ਜਾਂ ਮਣੀ ਹੋ ਗਿਆ, ਇਹ 4-5 ਬੰਦਿਆਂ ਨੇ ਸਿੱਧਾ ਧੋਖਾ ਕੀਤਾ ਪਿਆ ਮੇਰੇ ਨਾਲ, ਜਿਹਦੀ ਮੈਂ ਮੀਡੀਆ ਵਿੱਚ ਕਿਹਾ ਵੀ ਹੈ, ਉਹ ਦੋਸ਼ੀ ਜਾਣ ਕੇ ਮੰਨ ਵੀ ਗਏ ਆ ਕਿ ਵਾਕਈ ਪ੍ਰਧਾਨ ਜੀ ਕੋਲ ਪੈਸੇ ਲਏ ਆ, ਜਾਅਲੀ ਕਾਗਜ਼ ਤਿਆਰ ਕਰਾ ਕੇ ਜਾਅਲੀ ਪ੍ਰਾਪਰਟੀ ਦਿਖਾ ਕੇ, ਇਹ ਡਿਪਟੀ ਸਾਹਿਬ ਨੂੰ ਸਾਰਾ ਪਤਾ। ਹੁਣ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ, ਜਿਹੜੀ ਕੱਲ ਬੇਅਦਬੀ ਜਾਂ ਕਹਿ ਲਓ ਕਿ 45 ਤੋੜਨ ਦੀ ਘਟਨਾ ਵਾਪਰੀ ਹੈ, ਤੇ ਇਸ ਸੰਬੰਧੀ ਕੀ ਕਾਰਵਾਈ ਦੀ ਕੀ ਮੰਗ ਕਰਦੇ? ਦੇਖੋ ਇਹਦੇ ਵਿੱਚ ਡੀਐਸਪੀ ਗੁਰਮੀਤ ਸਿੰਘ ਜੀ ਔਰ ਜਾਂ ਸਿਟੀ 2 ਦਾ ਜਿਹੜਾ ਆਈਓ ਸੀਗਾ, ਇਹ ਹੁਣ ਹਾਈਕੋਰਟ 'ਚ ਜਵਾਬ ਦੇਣਗੇ। ਜਿਹੜੀ 45 ਟੁੱਟੀ ਹੈ ਇਹਦੇ ਵਿੱਚ ਮੈਂ ਸਮਝਦਾ ਕਈ ਅਫਸਰ ਵੀ ਲਵੇ ਜਾਣੇ ਆ, ਕਿਉਂਕਿ ਸ਼ਰੇਆਮ ਦੇਖੋ 45 ਲੱਗੀ ਪਈ, 145 ਲੱਗੀ ਹੈ, 145 ਦੇ ਨਾਲ ਦੇ ਕੁਛ ਇਹਨਾਂ ਨੂੰ ਪੁਲਿਸ ਨੂੰ ਨਜ਼ਰ ਨਹੀਂ ਆਉਂਦੇ ਆ ਵੀ ਉਹਨੂੰ ਰੋਕਣਾ ਚਾਹੀਦਾ ਵਾ। ਜੇ ਕੱਲ ਨੂੰ ਉੱਥੇ ਕੋਈ ਮਾਹੌਲ ਖਰਾਬ ਹੋ ਗਿਆ ਜਾਂ ਅਸੀਂ ਆਪਣੇ ਬੰਦੇ ਲੈ ਕੇ ਚਲੇ ਗਏ, ਉੱਥੇ ਕੋਈ ਵੀ ਗੱਲਬਾਤ ਹੋਈ ਤੇ ਮੈਂ ਸਮਝਦਾ ਐਸਐਸਪੀ ਸਾਹਿਬ, ਡੀਐਸਪੀ ਗੁਰਮੀਤ ਸਿੰਘ, ਡੀਐਸਪੀ ਹਰਪ੍ਰੀਤ, ਐਸਡੀਓ ਮੈਡਮ ਹੋਣਗੇ, ਕਿਉਂਕਿ ਸ਼ਹਿਰ ਦਾ ਮਾਹੌਲ ਅਸੀਂ ਸਾਫ਼ ਸੁਥਰਾ ਰੱਖਣਾ ਵੀ ਜਿਹੜੇ ਚੰਦ ਜਿਹੜੇ ਬੰਦੇ ਆ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਆ। ਮੈਂ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ। ਕੀ ਨਾਮ ਜੀ ਤੁਹਾਡਾ? ਮੇਰਾ ਨਾਮ ਗੁਰਦੇਵ ਕੌਰ ਜੀ। ਅੱਜ ਜਿਹੜਾ ਤੁਸੀਂ ਡਿਪਟੀ ਸਾਹਿਬ ਦੇ ਦਫ਼ਤਰ ਆਏ ਹੋ ਕਿਸ ਕਰਕੇ ਆਏ, ਕੀ ਗੱਲ? ਅਸੀਂ ਜੀ ਇਸ ਕਰਕੇ ਆਏ ਆ ਜੋ ਕਿ ਮਹਾਰਾਜਾ ਪੈਲਸ ਦੇ ਲਾਗੇ ਪੁੱਡਾ ਦੇ ਕੋਲ ਰਾਤ ਦੀ ਇਹਨਾਂ ਨੇ ਸ੍ਰੀ ਵਾਲਮੀਕ ਜੀ ਦੀ ਮੂਰਤੀ ਰੱਖੀ ਆ। ਉਹ ਬਿਲਕੁਲ ਇਹਨਾਂ ਨੇ ਗਲਤ ਕੰਮ ਕੀਤਾ ਵਾ, ਕਿਉਂਕਿ ਉੱਥੇ ਗੋਡੇ ਗੋਡੇ ਕੂੜਾ, ਗੋਡੇ ਗੋਡੇ ਗੰਦਗੀ, ਹੱਡੀਆਂ ਉੱਥੇ ਤੇ ਲਾਗੇ ਚਟਕਈ, ਠੀਕ ਹੈ ਨਾ। ਇਹ ਮਹਾਰਾਜ ਨੂੰ ਆਪਾਂ ਮੱਥਾ ਟੇਕਦੇ ਹਾਂ, ਠੀਕ ਹੈ ਨਾ। ਇਹਨਾਂ ਨੇ ਗੰਦਗੀ ਦੇ ਵਿੱਚ ਮਹਾਰਾਜ ਦੀ ਜਿਹੜੀ ਫੋਟੋ ਰੱਖੀ ਆ ਉੱਥੇ ਵਾਲਮੀਕ ਜੀ ਦੀ, ਉਹ ਚੰਗਾ ਕੰਮ ਨਹੀਂ ਕੀਤਾ, ਕਿਉਂਕਿ ਇਹ ਅਸੀਂ ਕਿਸੇ ਵੀ ਜ਼ਮੀਨ ਦੇ ਉੱਤੇ ਕੋਈ ਵੀ ਕਬਜ਼ਾ ਨਹੀਂ ਕਰ ਸਕਦੇ, ਕਿਉਂਕਿ ਉਹ ਸਾਡੀ ਆਪਣੀ ਤਾਂ ਪ੍ਰਾਪਰਟੀ ਹੈ ਨਹੀਂ ਆ, ਠੀਕ ਹੈ ਨਾ। ਇੱਦਾਂ ਤੇ ਫਿਰ ਲੋਕੀ ਹਰ ਇੱਕ ਦੀ ਪ੍ਰਾਪਰਟੀ ਜਿਹੜੀ ਹੈ ਉਹ ਜ਼ਬਤ ਕਰ ਲੈਣਗੇ। ਮੂਰਤੀ ਰੱਖੀ ਕਿੰਨੇ ਆ? ਇਹ ਜੀ ਦੇਖੋ ਰੱਖੀ ਹੋਈ ਇਹਨਾਂ ਨੇ, ਸਾਨੂੰ ਪਤਾ ਲੱਗਿਆ ਵੀ ਇੱਕ ਝੋਨਾ ਪ੍ਰਧਾਨ ਜੀ ਆ ਉਹਨਾਂ ਰੱਖੀ ਹੈ ਤੇ ਸੱਭਰਵਾਲ ਜੀ ਨੇ,
ਹੋਰ ਨਾਲ ਇਹਨਾਂ ਦੇ ਹੋਰ ਹੋਣਗੇ, ਸਾਨੂੰ ਨੀ ਪਤਾ ਕੌਣ ਆ। ਇੰਨਾ ਵੀ ਮੁੱਦਾ ਕੀ ਹੈਗਾ, ਕਿਸੇ ਦੀ ਜ਼ਮੀਨ ਤੇ ਵਾਲਮੀਕ ਮਹਾਰਾਜ ਦੀ ਜਿਹੜੀ ਕਿ ਮੂਰਤੀ ਰੱਖਣੀ ਪੈ ਗਈ ਹੈ। ਇੱਕ ਤਾਂ ਆਪਾਂ ਭਗਵਾਨ ਨੂੰ ਮੰਨਦੇ ਹਾਂ ਕਿ ਰੱਬ ਸਾਰਿਆਂ ਦਾ ਇੱਕ ਵਾ, ਪਰ ਉਹਨਾਂ ਨੂੰ ਉੱਥੋਂ ਮੰਦਿਰ ਦੇ ਵਿੱਚੋਂ ਚੱਕ ਕੇ ਇੱਥੇ ਗੰਦਗੀ 'ਚ ਕਿਉਂ ਬਿਠਾਇਆ, ਉਹ ਬੇਕਦਰੀ ਕਰਨੀ ਕਿਉਂ ਕਰ ਦਿੱਤੀ? ਇਹ ਦੇਖੋ ਜੀ, ਇਹ ਆ ਇਹਦਾ ਮੁੱਦਾ, ਇਹ ਆ ਗੰਦਗੀ ਦੇ ਵਿੱਚ ਫੋਟੋ ਤਾਂ ਰੱਖੀ ਮਹਾਰਾਜ ਦੀ, ਕਿਉਂਕਿ ਇਹ ਸਿਰਫ ਇੱਕ ਜ਼ਮੀਨ ਜਿਹੜੀ ਹੜੱਪ ਕਰਨ ਦੀ ਖਾਤਰ। ਇਦਾਂ ਦੇ ਹੁਣ ਲੀਡਰਾਂ ਨੂੰ ਵਿੱਚ, ਜਿੱਦਾਂ ਤੁਸੀਂ ਸੱਭਰਵਾਲ ਦਾ ਨਾਮ ਲਿਆ, ਉਹ ਬੀਜੇਪੀ ਦੇ ਲੀਡਰ, ਹਾਂਜੀ, ਉਹਨਾਂ ਨੂੰ ਕੀ ਲੋੜ ਇਦਾਂ ਦੀ ਵਿਪਤਾ ਪੈ ਗਈ ਕਿ ਵਿੱਚ? ਦੇਖੋ ਉਹ ਵੀ ਕਿਸੇ ਦੇ ਆਖੇ ਲਾ ਕੇ ਚਲ ਗਏ ਹੋਣਗੇ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਅਸੀਂ ਕਹਿੰਦੇ ਜਿਸ ਨੇ ਵੀ ਇਹ ਕੰਮ ਕੀਤਾ ਵਾ ਬਹੁਤ ਘਟੀਆ ਤੇ ਬਹੁਤ ਮਾੜਾ, ਬੜੀ ਸ਼ਰਮ ਵਾਲੀ ਗੱਲ ਹੈ। ਦੂਜੀ ਜਿਹੜੀ ਪਾਰਟੀ ਆ ਉੱਥੇ ਕਹਿ ਰਹੇ ਕਿ ਜਗ੍ਹਾ ਉਹਨਾਂ ਨੂੰ 100 ਸਾਲ ਪਹਿਲਾਂ ਰਾਜੇ ਨੇ ਦਾਨ ਦਿੱਤੀ ਹੋਈ ਸੀ, ਹਾਂਜੀ, ਕਹਿ ਰਹੇ ਕਿ ਸਾਨੂੰ 2 ਵਾਲਾ ਜਗ੍ਹਾ ਮਿਲੀ ਹੋਈ ਮੰਦਰ, ਹਾਂਜੀ, ਕਿੰਨੀ ਸੱਚਾਈ ਆ? ਦੇਖੋ ਜੀ, ਇਹ ਸੱਚਾਈ ਉਹਨਾਂ ਦੀ ਜ਼ਮੀਨ ਹੈ, ਜਿਨ੍ਹਾਂ ਦੀ ਜ਼ਮੀਨ ਹੈ ਉਹਨਾਂ ਦੀ ਰਹਿਣੀ ਹੈ, ਨਾ ਤਾਂ ਤੁਹਾਡੀ ਬਣ ਜਾਣੀ ਨਾ ਮੇਰੀ ਬਣ ਜਾਣੀ ਹੈ। ਮੇਰੇ ਬਿਲਕੁਲ ਪੇਕਿਆਂ ਦੇ ਲਾਗੇ ਰਹਿੰਦੇ ਆ, ਬਜ਼ੁਰਗ ਮਾਤਾ ਮਰ ਗਈ ਆ ਜਿਨ੍ਹਾਂ ਦੀ ਜ਼ਮੀਨ ਹੈ, ਠੀਕ ਹੈ ਨਾ, ਮੇਰੇ ਪੇਕਿਆਂ ਦੇ ਲਾਗੇ ਰਹਿੰਦੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਆ ਇਹਨਾਂ ਨੇ ਗਲਤ ਕੰਮ ਕੀਤਾ ਵਾ, ਇਸ ਕਰਕੇ ਅਸੀਂ DSP ਸਾਹਿਬ ਦੇ ਕੋਲ ਆਏ ਸੀ। ਤੁਹਾਡੇ ਹਿਸਾਬ ਨਾਲ ਜਿਨ੍ਹਾਂ ਨੇ ਮੰਦਰ ਵਾਸਤੇ ਜਗ੍ਹਾ ਆਪਣਾ ਮੂਰਤੀ ਸਥਾਪਨਾ ਕੀਤੀ ਆ, ਇਹਨਾਂ ਦੀ ਜਗ੍ਹਾ ਨਹੀਂ ਹੈਗੀ? ਨਹੀਂ ਜੀ ਨਹੀਂ, ਇਹਨਾਂ ਦੀ ਕੋਈ ਜਗ੍ਹਾ ਨਹੀਂ ਹੈ। ਤੇ ਤੁਹਾਡਾ ਹੁਣ ਕੀ ਪ੍ਰਸ਼ਾਸਨ ਤੋਂ ਮੰਗ? ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸ੍ਰੀ ਭਗਵਾਨ ਵਾਲਮੀਕ ਜੀ ਜਿਹੜੇ ਆ ਸਾਰਿਆਂ ਦੇ ਗੁਰੂ ਨੇ, ਦੇਖੋ ਸਾਡੇ ਵੀ ਆ, ਸਾਰਿਆਂ ਦੇ ਆ, ਸਾਂਝੇ ਨੇ ਉਹ, ਪਰ ਨਹੀਂ, ਇਹਨਾਂ ਨੂੰ ਗਲਤ ਕੰਮ ਕਰਨਾ ਚਾਹੀਦਾ ਸੀ ਉੱਥੇ, ਤਾਂ ਕਿ ਉੱਥੋਂ ਵਾਲਮੀਕ ਦੀ ਮੂਰਤੀ ਜਿਹੜੀ ਇਹਨਾਂ ਨੂੰ ਆਪ ਜਿੱਦਾਂ ਰੱਖੀ ਉੱਦਾਂ ਹੀ ਚੱਕ ਲੈਣੀ ਚਾਹੀਦੀ। ਇਹ ਪ੍ਰਸ਼ਾਸਨ ਦੀ ਇਹਦੇ ਵਿੱਚ ਗਲਤੀ ਹੈ, ਕੱਲ ਦੀ ਮੂਰਤੀ ਰੱਖੀ ਹੋਈ, ਹਾਲੇ ਤੱਕ ਉੱਥੇ ਕੋਈ ਗੱਲਬਾਤ ਨਹੀਂ, ਉਦੇ ਮਹਾਰਾਜ ਵਿਚਾਰਿਆਂ ਨੂੰ ਸਾਰੇ ਗੰਦਗੀ ਦੇ ਵਿੱਚ ਰੱਖਿਆ, ਇਹਦੇ ਵਿੱਚ ਹੁਣ ਪ੍ਰਸ਼ਾਸਨ ਵੀ ਡਰਦਾ, ਕੁਛ ਕਰਦਾ ਨਹੀਂ ਪਿਆ? ਪ੍ਰਸ਼ਾਸਨ ਨੂੰ ਮੇਰੇ ਕਸਮ ਕਦਮ ਚੱਕਣੇ ਚਾਹੀਦੇ ਆ, ਜਿੱਦਾਂ ਇੱਦਾਂ ਚਾਹੇ ਕੋਈ ਵੀ ਇਨਸਾਨ ਆ, ਇੱਦਾਂ ਤਾਂ ਜਿਹੜਾ ਮਰਜ਼ੀ ਕਿਸੇ ਦੀ ਜਾਇਦਾਦ ਤੇ ਹੱਕ ਕਰ ਲੂਗਾ, ਕਬਜ਼ਾ ਕਰ ਲੂਗਾ। ਅੱਜ ਤੁਸੀਂ ਕੰਪਲੇਂਟ ਦਿੱਤੀ ਹੈ ਜੀ? ਹਾਂਜੀ ਦਿੱਤੀ ਹੈ ਜੀ ਅਸੀਂ ਕੰਪਲੇਂਟ। DSP ਸਾਹਿਬ ਡਿਵੀਜ਼ਨ ਦਾ ਕੀ ਕਹਿਣਾ ਉਹਨਾਂ ਦਾ ਕੀ ਕਹਿਣਾ ਤੁਹਾਨੂੰ? ਦੇਖੋ ਉਹਨਾਂ ਨੇ ਕਿਹਾ ਵੀ ਠੀਕ ਆ, ਅਸੀਂ ਤੁਹਾਨੂੰ ਇਨਸਾਫ ਪੂਰਾ ਦਵਾਵਾਂਗੇ। ਠੀਕ ਹੈ ਜੀ। ਹਾਂਜੀ, ਤੇ ਤੁਹਾਡਾ ਭਵਿੱਖ ਵਿੱਚ ਕੀ ਪ੍ਰੋਗਰਾਮ ਹੋਏਗਾ? ਪ੍ਰੋਗਰਾਮ ਦੇਖੋ ਜੀ ਸਾਡਾ ਇਹ ਆ, ਜੇ ਇਹਨਾਂ ਨੇ ਇਦਾਂ ਹੀ ਕੀਤਾ ਤੇ ਸੜਕ ਦੇ ਉੱਤੇ ਦੁਨੀਆ ਉਤਰੇਗੀ, ਇਦਾਂ ਦੀ ਕੋਈ ਗੱਲ ਨਹੀਂ ਆ, ਕਿ ਉਹ ਧੱਕਾਸ਼ਾਹੀ ਜਿਹੜੀ ਉਹ ਕਿਸੇ ਨਾਲ ਅਸੀਂ ਨਹੀਂ ਹੋਣ ਦੇਣੀ, ਚਾਹੇ ਕੋਈ ਵੀ ਆ, ਠੀਕ ਹੈ ਨਾ। ਇਹ ਵੀ ਸਾਡੇ ਭਰਾ ਵਾ, ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਇਹ ਮਾੜੇ ਆ, ਇਹ ਵੀ ਸਾਡੇ ਭਰਾ ਵਾ, ਪਰ ਇਹਨਾਂ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ। ਸਥਾਪਨਾ ਕਰਦੇ ਇਹਨਾਂ ਨੂੰ ਪੂਜਦੇ ਨੇ, ਦੇਖੋ ਤੇ ਇਹਨਾਂ ਨੇ ਗੰਦਗੀ ਦੇ ਵਿੱਚ ਇੱਕ ਮਹਾਰਾਜ ਨੂੰ ਜਾ ਕੇ ਉੱਥੇ ਰੱਖਿਆ, ਕਿੰਨੀ ਘਟੀਆ ਗੱਲ ਹੈ। ਤੁਸੀਂ ਦੇਖਿਆ ਕਿ ਜਦੋਂ ਮੰਦਿਰ ਦੇ ਵਿੱਚ ਕੋਈ ਮੂਰਤੀ ਸਥਾਪਨਾ ਕਰਨੀ ਹੁੰਦੀ, ਸਭ ਤੋਂ ਪਹਿਲਾਂ ਮੰਦਿਰ 'ਚ ਵਿਛਾਈ ਕੀਤੀ ਜਾਂਦੀ ਹੈ ਫੁੱਲਾਂ? ਹਾਂਜੀ ਹਾਂਜੀ, ਫੁੱਲਾਂ ਦੀ, ਹਾਂਜੀ ਹਾਂਜੀ, ਵਰਖਾ ਕੀਤੀ ਜਾਂਦੀ ਹੈ, ਫਿਰ ਮਹਾਰਾਜ ਨੂੰ ਉੱਥੇ ਪ੍ਰਗਟ ਹੁੰਦੇ ਉੱਥੇ ਲਿਜਾਇਆ ਜਾਂਦਾ, ਉਹਨਾਂ ਨੂੰ ਸਥਾਪਨਾ ਕੀਤੀ ਜਾਂਦੀ, ਯਾਨੀ ਕਿ ਮੂਰਤੀ ਸਥਾਪਨਾ, ਪ੍ਰਾਣ ਪ੍ਰਤਿਸ਼ਠਾ ਵਗੈਰਾ ਪੂਰਾ ਕੀਤਾ ਜਾਂਦਾ ਵਾ ਧਾਰਮਿਕ ਕਾਰਜਕ੍ਰਮ? ਹਾਂਜੀ। ਇਸ ਤਰ੍ਹਾਂ ਦਾ ਕੋਈ ਹੋਇਆ ਨਹੀਂ? ਨਹੀਂ ਕੋਈ, ਨਹੀਂ ਕੁਛ ਨਹੀਂ ਹੋਇਆ ਜੀ, ਉੱਥੇ ਉਹਦੇ ਘਰ ਦੇ ਵਿੱਚ ਪਈ ਹੈ ਮੂਰਤੀ। ਠੀਕ ਹੈ, ਰਾਤ ਦੀ ਉੱਦਾਂ ਹੀ ਪਈ ਉੱਥੇ। ਸਰ ਤੁਹਾਡਾ ਸ਼ੁਭ ਨਾਮ ਜੀ? ਮੇਰਾ ਮਨੀਸ਼ ਲੁਥਰਾ ਐਡਵੋਕੇਟ। ਠੀਕ ਹੈ ਸਰ, ਤੁਸੀਂ ਵੀ ਕਹਿ ਲਓ ਕਿ ਇਹਨਾਂ ਦੇ ਐਡਵੋਕੇਟ ਵਾ, ਜੋ ਵੀ ਕੇਸ ਦੀ ਪੈਰਵਾਈ ਕਰਦੀ ਆ, ਜਿਹੜੇ ਕੱਲ੍ਹ ਦਾ ਐਪੀਸੋਡ ਹੋਇਆ ਵਾ, ਉਹਦੇ ਵਿੱਚ ਕਿੱਦਾਂ ਦੇਖਦੀ ਕਿ ਜਿਹੜੀ ਕਿ ਕਾਨੂੰਨ ਦੀ ਉਲੰਘਣਾ ਹੋਈ ਕਿ ਬੇਅਦਬੀ ਵੀ ਹੋਈ? ਸਰ, ਕਾਨੂੰਨ ਦੀ ਉਲੰਘਣਾ ਔਰ ਬੇਅਦਬੀ ਦੋਵੇਂ ਨਾਲ ਨਾਲ ਹੀ ਆਪਾਂ ਇਹਦੇ ਵਿੱਚ ਚੱਲਣਗੀਆਂ, ਕਿਉਂਕਿ ਫਸਟ ਆਫ ਆਲ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਕਿ ਪਰਮਜੀਤ ਸਿੰਘ ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਨੇ ਇੱਕ ਰਿਟ ਪਟੀਸ਼ਨ ਪਾਈ ਔਰ ਜਿਹਦੇ ਵਿੱਚ ਆਪਣੇ SSP ਸਾਹਿਬ ਨੂੰ ਸੰਮਨ ਕੀਤਾ ਗਿਆ SSP ਦੇ ਬਿਹਾਫ ਦੇ। ਪਹਿਲੀ ਗੱਲ ਤਾਂ ਉਹਨਾਂ ਦਾ ਇੱਕ ਐਫੀਡੇਵਿਟ ਉੱਥੇ ਟੈਂਡਰ ਹੋਇਆ, ਜਿੱਥੇ ਉਹਨਾਂ ਨੇ ਬੜੇ ਖੁੱਲ੍ਹੇ ਅੰਦਾਜ਼ ਦੇ ਵਿੱਚ ਸਟੇਟਮੈਂਟ ਦਿੱਤੀ ਕਿ ਇਸ ਪ੍ਰੋਪਰਟੀ ਦੇ ਉੱਪਰ 145 ਲੱਗ ਚੁੱਕੀ ਹੈ। ਜਿਸ ਪ੍ਰੋਪਰਟੀ ਦੇ ਉੱਪਰ ਇੱਕ ਵਾਰ 145 ਲੱਗ ਚੁੱਕੀ ਸੀ, ਉਹਦੇ ਉੱਪਰ ਪੁਲਿਸ ਦੇ ਹੋਣ ਦੇ ਬਾਵਜੂਦ
ਜਿਹੜੇ ਕੁਛ ਸ਼ਰਾਰਤੀ ਅਨਸਰ ਜਿਹੜੇ ਮੌਕੇ ਤੇ ਸੀਗੇ ਉੱਥੇ ਮੂਰਤੀ ਲੈ ਕੇ ਗਏ, ਮੂਰਤੀ ਲਿਜਾ ਕੇ ਉਹਨਾਂ ਨੇ ਸਥਾਪਨਾ ਕਰ ਦਿੱਤੀ ਬਿਨਾਂ ਕਿਸੇ ਪ੍ਰੋਟੋਕਾਲ ਨੂੰ ਫੋਲੋ ਕਰਦੇ ਹੋਏ। ਔਰ ਉਹਦੇ ਉੱਪਰ ਸ਼ਾਮ ਨੂੰ ਫਿਰ ਆਪਣੇ SSP ਸਾਹਿਬ ਫਿਰ ਦੁਬਾਰਾ ਆਰਡਰ ਕਰ ਰਹੇ ਆ ਕਿ 145 ਮੈਂ ਅੱਜ ਲਾ ਰਿਹਾ, ਤੇ ਜਿਹੜੀ ਉਹਨਾਂ ਨੇ ਕੋਰਟ ਵਿੱਚ ਸਟੇਟਮੈਂਟ ਦੇ ਦਿੱਤੀ ਸੀ ਉਹ ਸਟੇਟਮੈਂਟ ਦੀ ਤਾਂ ਕੋਈ ਵੈਲਿਊ ਨਹੀਂ ਰਹੀ। ਜਿਹੜੀ ਉਹਨਾਂ ਨੇ ਕੱਲ 145 ਲਾਈ ਉਹ ਕਿਸ ਚੀਜ਼ ਦੀ ਲਾਈ? ਔਰ ਜਿਸ ਜਿਹੜੇ ਲੋਕਾਂ ਨੇ 145 ਲੱਗਣ ਦੇ ਬਾਵਜੂਦ ਉੱਥੇ ਜਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੇ ਖਿਲਾਫ਼ ਕਾਰਵਾਈ ਕੀ ਕੀਤੀ ਗਈ? ਇਹਦਾ ਮਤਲਬ ਤੇ ਇਹ ਹੈਗਾ ਕਿ ਲੋਕਾਂ ਦੀਆਂ ਅੱਖਾਂ ਬੁੰਝਣ ਲਈ ਅਸੀਂ ਹਾਈਕੋਰਟ ਨੂੰ ਵੀ ਕੁਛ ਨਹੀਂ ਸਮਝਦੇ, ਅਸੀਂ ਹਾਈਕੋਰਟ ਦਾ ਵੀ ਮਜ਼ਾਕ ਬਣਾ ਕੇ ਰੱਖਿਆ ਹੋਇਆ। ਜੇਕਰ ਕੋਈ ਬੰਦੇ ਉੱਥੇ ਕੁਛ ਵੀ ਹੁੰਦਾ ਅਸੀਂ ਜਾ ਕੇ ਸਟੇਟਮੈਂਟ ਦੇ ਦਈਏ ਹਾਈਕੋਰਟ ਦੇ ਵਿੱਚ, ਹਾਈਕੋਰਟ ਆਪਣੀਆਂ ਪਟੀਸ਼ਨ ਜਿਹੜੀਆਂ ਡਿਸਪੋਜ਼ ਆਫ ਕਰ ਦੇਵੇ ਸਾਡੀਆਂ ਸਟੇਟਮੈਂਟ ਦੇ ਉੱਪਰ ਬਿਲੀਵ ਕਰਦੇ ਹੋਏ, ਔਰ ਉਸ ਤੋਂ ਬਾਅਦ ਅਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰੀ ਜਾਈਏ, ਔਰ ਬਾਅਦ ਵਿੱਚ ਜਾ ਕੇ ਜਦੋਂ ਕੋਈ ਰੋਲਾ ਰੱਪਾ ਪਏਗਾ ਉਦੋਂ ਇੱਕ ਨਵਾਂ ਆਰਡਰ ਕੱਢ ਦਈਏ ਕਿ ਅਸੀਂ ਦੁਬਾਰਾ 145 ਲਗਾ ਲਈਏ। ਜਿਹੜੀ ਬੇਅਦਬੀ ਹੋਈ ਉਹਦਾ ਪਰਚਾ ਦਰਜ ਹੋਣਾ ਚਾਹੀਦਾ, ਡੈਫੀਨੇਟਲੀ ਹੋਣਾ ਚਾਹੀਦਾ ਜੇ ਮੌਕੇ ਤੇ, ਔਰ ਪੁਲਿਸ ਨੂੰ ਇਸ ਚੀਜ਼ ਦਾ ਜਵਾਬ ਦੇਣਾ ਚਾਹੀਦਾ ਕਿ ਦੋ ਵਾਰ ਇੱਕੋ ਪ੍ਰੋਪਰਟੀ ਦੇ ਉੱਪਰ ਦੋ ਵਾਰ 45 ਕਿੱਦਾਂ ਲਾ ਦਿੱਤੀ? 145 ਕੋਈ ਮਜ਼ਾਕ ਥੋੜਾ, ਲਾਅ ਦੀ ਪ੍ਰੋਵੀਜ਼ਨ ਹੈ। ਕਹਿਣ ਦਾ ਮਤਲਬ ਕਿਤੇ ਨਾ ਕਿਤੇ ਕਾਨੂੰਨ ਦੀ ਵੀ ਤਾਂ ਜੜ੍ਹ ਬਿਲਕੁਲ, ਤਾਂ ਜੀ ਹਾਂ, ਪੁਲਿਸ ਆਪ ਹੀ ਉਡਾ ਰਹੀ ਹੈ ਜੀ ਸ਼ਹਿਰ ਦੇ ਵਿੱਚ।